कल मजीठा दे विच दो गुटां दे विच सानूं कितों पता चलिया कि लड़ाई चल रही है जिथे दोवां दे विच पथराबाजी ते हवा च जिहड़े फायर किए जा रहे सीगे। पुलिस ने बड़ी मुस्तैदी दे नाल टाइम नाल पहुँच के कोई जिहड़ी अणसुहावी घटना तों जिहड़ा बचा हो गया। पंज जिहड़े दोषी है जिहड़े दोवां गुटां दे जिहड़े गिरफ़्तार किए आ जिन्हां दे कोलों दो नजायज़ जिहड़े पिस्टल 32 बोर जिंदा राउंड और विद मैगजीन जिहड़े पिस्टल पकड़े आ। ये जिहड़ा आपो अपना जिहड़ा मोहल्ला है जिहड़ा खासा पत्ती उत्थे दा ही वाकया है उत्थे ही लागे चागे ही रहिंदे आ। आपसी इन्हां दी कोई पुरानी रंजिशबाजी है जिहदे तहत कल जिहड़ी इन्हां ने हुल्लड़बाजी जिहड़ी कीती है। देखो लगातार जिहड़े पुलिस दे रेड जारी ने ते वो इस वेले तुसी कह सकते हो कि भगौड़ा है बट मैं आई कैन अश्योर यू कि जल्द तो जल्द उन्हें गिरफ्तार कर लिया जाएगा। देखो तुहानू ऑलरेडी पता है कि 376 का इट मीन रेप का परचा दर्ज है वो खिलाफ जो जज साहब के सामने भी बयान हो चुके हैं जिन्होंने असी 164 CRPC तहत जो जज साहब के अगे बयान कराने वो भी वो चीज़ जी सामने आई है कि ही हैज़ कमिटेड रेप और उस हिसाब न ही साडा जो परचा दर्ज है और अगली कार्रवाई हो रही नहीं ये मेरा ख्याल को 15 दिन पुराना बलविंदर सिंह जी दो गुटों के सानू जो पता चलिया कि लड़ाई चल रही है जिथे दोवां दे विच पथराबाजी तो हवा च जिहड़े फायर किए जा रहे थे। पुलिस ने बड़ी मुस्तैदी दे नाल टाइम नाल पहुँच के कोई जिहड़ी अणसुहावी घटना तो जिहड़ा बचा हो गया और मौके दे उपर ही जिहड़े पंज जिहड़े दोषी है जिहड़े दोवां गुटां दे जिहड़े गिरफ़्तार किए आ जिन्हां दे कोलों दो नजायज़ जिहड़े पिस्टल 32 बोर जिंदा राउंड और विद मैगजीन जिहड़े पिस्टल पकड़े है और एक 12 बोर की जिहड़ी राइफल है जिहड़े अलोंग विद जिहड़े मिसफायर जिहड़े कोल आ उन्हां दे नाल रिकवर कीती है। इन्हां दोवां दा विच असीं ये तफ्तीश कर रहे हैं और दोवां दी आपस च कोई पुरानी रंजिशबाजी है जिहदे तहत ये जिहड़ी कार्रवाई जिहड़ी इन्हां ने कीती है। जिहड़ी एक ग्रुप जिहड़ी आ तुसीं एक पासे रवि है पुत्र जसपाल सिंह और दूसरे पासे सुखचैन है। टोटल असी जिहड़े खोल जिहड़े असीं बरामद किए है वह 17 खोल जिहड़े पिस्टल दे है और 12 जिहड़े है 7 खोल जिहड़े है राइफल 12 बोर दे है। पंज जिहड़े दोषी असीं जिहड़े अरैसट कर ले है ते बाकियां दी जिहड़ी असीं FIR दी तुहानू दे दिंदे आ जिहड़े टोटल 20-22 बंदे है जिहड़े टोटल सामने वेख के दस्सो कि जदों इहनां दी आपस दे विच इहनां ने टाइम पाया सीगा और किस जगह दे मजीठा दे विच किस जगह दे उत्ते जा के जिहड़ा आपस च फायरिंग कर रहे सी ये जिहड़ा आपो अपना जिहड़ा मोहल्ला है जिहड़ा खासा पत्ती उत्थे दा ही वाकया है उत्थे ही लागे चागे ही रहिंदे आ। आपसी इहनां दी कोई पुरानी रंजिशबाजी है जिहदे तहत कल जिहड़ी इहनां ने हुल्लड़बाजी जिहड़ी कीती है जिहदे उत्ते असीं सरकार दी जिहड़ी आ दिशा निर्देश जिहड़े आ अमन शांति कानून जिहड़ा कानून की व्यवस्था नूं कायम रखने वास्ते जो असी बिल्कुल जिहदे वास्ते वचनबद्ध आ उहदे तहत असी सख्त तो सख्त इहनां दे उत्ते कार्रवाई अमल च लिआंदी जिहड़ा 12 बोर की राइफल है वह प्रोबेबली नजायज़ नहीं है जिहड़े पिस्टल ने दोवें ही वह नजायज़ है। ਇੱਕ ਉਹ ਲੜਵਾਈ ਦੀ ਸਰ ਤੁਸੀਂ ਇੱਕ ਛੋਟੇ ਲੈਵਲ ਦਾ ਇੱਕ ਜਾਂਦੇ ਗੈਂਗ ਨਾਲ ਸੰਬੰਧ ਤੁਹਾਡੀ ਇਨਵੈਸਟੀਗੇਸ਼ਨ ਜਾਏਗਾ ਕਿਉਂਕਿ ਇਹਨੇ ਛੋਟੇ ਲੈਵਲ ਦਾ ਇੱਕ ਝਗੜਾ ਜੇ ਕੀਤਾ ਜਾਂ ਤੇ ਵੈਪਨ ਇਹਨਾਂ ਕੋਲ ਇਲੀਗਲ ਨੇ ਇਹੋ ਸਿੱਧੇ ਵੱਜ ਜਾਂਦੇ ਤੇ ਦਿਸ ਇਜ਼ ਕੁਆਇਟ ਸੀਰੀਅਸ ਇਸੇ ਕਰਕੇ ਅਸੀਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਸੇ ਵੇਲੇ ਪਰਚਾ ਇਹਨਾਂ 'ਤੇ ਦਰਜ ਕੀਤਾ ਔਰ ਅਸੀਂ ਫਰਦਰ ਜਿਹੜਾ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲਵਾਂਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਏਗੀ ਜੋ ਜੋ ਜਿਹੜੇ ਤੱਥ ਸਾਹਮਣੇ ਆਉਣਗੇ ਕਿਸ ਨਾਲ ਕਿੱਥੋਂ ਇਹਨਾਂ ਦੇ ਹਥਿਆਰ ਆਏ ਨੇ ਕਿੱਥੋਂ ਇਹਨਾਂ ਨੇ ਨਜਾਇਜ਼ ਲਿਆਂਦੇ ਈਵਨ ਸਪਲਾਇਰ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਕੀਤਾ ਉਹਨਾਂ ਨੂੰ ਵੀ ਅਸੀਂ ਡਿੱਕੇ ਲਿਆਵਾਂਗੇ ਤਾਂ ਕਿ ਇਸ ਚੀਜ਼ 'ਚ ਸੋਧ ਹੋਵੇ। ਸਰ ਕੋਰਟ ਪੇਸ਼ ਕਰਦੇ ਹੋ? ਨਹੀਂ ਹਾਲੇ ਨਹੀਂ ਕੀਤਾ ਅੱਜ ਕਰ ਰਹੇ ਹਾਂ ਆਪਾਂ। ਸਰ ਇਹਨਾਂ ਦਾ ਕਹਿੰਦੇ ਪਹਿਲੇ ਨਾਕਲਾਂ ਝਗੜਾ ਹੋਇਆ ਸੀ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੇ ਟਾਈਮ ਪਾਇਆ 10-15 ਦਿਨ ਪਹਿਲਾਂ। ਇਸ ਗੱਲ ਦੀ ਅਸੀਂ ਸਾਰੀ ਜਿਹੜੀ ਆ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਔਰ ਜੋ ਜੋ ਤੱਥ ਸਾਹਮਣੇ ਆਉਣਗੇ ਤੁਹਾਨੂੰ ਜਾਣੂ ਕਰਵਾ ਦਿਆਂਗੇ। ਨਹੀਂ ਪਰ ਸਰ ਬੰਦੇ ਤੇ ਉਹੀ ਨੇ ਨਾ ਜਿਹੜੇ ਲੜੇ ਸੀ ਉਸ ਤੋਂ ਜਿਹੜੇ ਨਾਕਲਾਂ ਉਹ ਪਰਚਾ ਇੱਕ ਅਲੱਗ ਹੈ ਇਹ ਉਹਨਾਂ ਦੇ ਨਾਲ ਰਿਲੇਸ਼ਨ 'ਚ ਹੋ ਸਕਦੇ ਆ ਬਟ ਇਹ ਡਾਇਰੈਕਟਲੀ ਜਿਹੜੇ ਆ ਉਹਦੇ ਵਿੱਚ ਨਹੀਂ ਜਿਹੜੇ ਕਿਉਂਕਿ ਉਹਨਾਂ 'ਤੇ ਅਸੀਂ ਪਰਚਾ ਦੇ ਕੇ ਉਹਨਾਂ ਨੂੰ ਵੀ ਅਸੀਂ ਅਰੈਸਟ ਕੀਤਾ ਹੈ ਉਹਨਾਂ 'ਚੋਂ ਵੀ
ਇਹ ਇੱਕ ਨਵਾਂ ਪੱਖ ਹੈ ਆਪਸ 'ਚ ਇੰਟਰਲਿੰਕ ਹੋ ਸਕਦੇ ਇਸ ਚੀਜ਼ ਤੋਂ ਅਸੀਂ ਜਿਹੜਾ ਇਨਕਾਰ ਨਹੀਂ ਕਰ ਸਕਦੇ ਸਰ ਕਿਸੇ ਵੱਡੇ ਗੈਂਗ ਦੇ ਨਾਲ ਲਿੰਕ ਹੈਗਾ ਨਾ ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਮਸਲਾ ਹੈ ਜਿਹੜਾ ਮੁੱਦਾ ਹੈ ਜਿਹੜਾ ਅਸੀਂ ਇਹਨੂੰ ਤਫਤੀਸ਼ ਕਰ ਰਹੇ ਹਾਂ ਡੂੰਘਾਈ ਨਾਲ ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤਾ ਜਾਵੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਸੀਗੇ ਕਿ ਸਾਰੇ ਜਿੰਨੇ ਵੀ ਨਜਾਇਜ਼ ਅਸਲੇ ਉਹਦੇ ਪੜਤਾਲ ਕਰਨੀ ਹੈ ਤੁਸੀਂ ਕਿੰਨੇ ਕੀਤੇ ਮੀਟ ਰੱਖੋਗੇ ਅਸੀਂ ਵੈਰੀਫਾਈ ਕਰ ਰਹੇ ਹਾਂ ਉਹਦਾ ਮੈਂ ਤੁਹਾਨੂੰ ਕੋਈ ਫਿਗਰ ਨਹੀਂ ਦੇ ਸਕਦਾ ਬਟ ਮੰਨ ਕੇ ਚੱਲੋ ਕਿ ਜਿੰਨੇ ਵੀ ਸਾਡੇ ਅਸਲਾ ਜਿਹੜੇ ਧਾਰਕ ਨੇ ਸਾਰਿਆਂ ਦੀ ਵੈਰੀਫਿਕੇਸ਼ਨ ਹੋ ਰਹੀ ਹੈ ਔਰ ਜਿੱਥੇ ਵੀ ਕੋਈ ਇਹੋ ਜਿਹੀ ਗੱਲ ਪਾਈ ਗਈ ਕਿ ਜਿਹੜਾ ਕੋਈ ਅਨਈਵਨ ਜਾਂ ਕੋਈ ਅਨਵਿਲਿੰਗ ਜਿਹੜਾ ਕੋਈ ਬੰਦਾ ਡਿਜ਼ਰਵ ਨਹੀਂ ਕਰਦਾ ਅਨਡਿਜ਼ਰਵਿੰਗ ਕਰੈਕਟਰ ਕਿਸੇ ਨੂੰ ਹਥਿਆਰ ਕੋਈ ਜਾਰੀ ਹੋਇਆ ਅਸੀਂ ਜ਼ਰੂਰ ਉਹਨੂੰ ਕੈਂਸਲ ਕਰਾਵਾਂਗੇ ਇਹ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਜਿਹੜਾ ਚਲੋ ਮੈਂ ਤੁਹਾਨੂੰ ਦੱਸ ਦਿੰਦਾ ਪਹਿਚਾਣ ਜਿਹੜੀ ਇੱਕ ਸੁਖਚੈਨ ਸਿੰਘ ਆ ਪੁੱਤਰ ਸ਼ਾਹ ਬ੍ਰਹਮ ਔਰ ਰਾਜ ਬੱਬਰ ਉਰਫ ਗੱਬਰ ਦੈਨ ਜਸ਼ਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਲਵਪ੍ਰੀਤ ਸਿੰਘ ਉਰਫ ਭੂਪਾ ਪੁੱਤਰ ਸਾਹਿਬ ਸਿੰਘ ਇਹ ਸਾਰੇ ਮਜੀਠਾ ਦੇ ਨੇ ਔਰ ਜੋਬਨਜੀਤ ਸਿੰਘ ਪੁੱਤਰ ਹਰਦਿਆਲ ਸਿੰਘ ਇਹ ਵਾਸੀ ਦਾਦੂਪੁਰੇ ਦਾ ਦੋਨਾਂ ਪਾਸੇ ਦੇ ਆ ਲੋਕਲ ਜਿੰਨੀ ਦੇਰ 'ਚ ਕੰਟਰੋਲ ਰੂਮ 'ਤੇ ਫੋਨ ਗਿਆ ਉੱਨੀ ਦੇਰ ਨੂੰ ਸਾਡੀ ਪੁਲਿਸ ਉੱਥੇ ਆਲਰੇਡੀ ਜਿਹੜੀ ਐੱਸ ਐੱਚ ਓ ਦੀ ਜਿਹੜੀ ਅਗਵਾਈ ਦੇ ਹੇਠ ਪਹੁੰਚ ਗਈ ਸੀ ਕਿਉਂਕਿ ਅਸੀਂ ਇਸ ਚੀਜ਼ ਨੂੰ ਤੁਹਾਨੂੰ ਪਤਾ ਹੀ ਹਥਿਆਰਾਂ ਦਾ ਖਾਸ ਕਰਕੇ ਨੁਮਾਇਸ਼ ਹੋ ਗਈ ਨਜਾਇਜ਼ ਜਿਹੜੇ ਲਿਆਉਣੇ ਜਾਂ ਗਾਂ ਸਪਲਾਈ ਕਰਨੇ ਇਹ ਇੱਕ ਬੜਾ ਸੰਗੀਨ ਜੁਰਮ ਹੈ ਔਰ ਜਿਹਦੇ ਵਾਸਤੇ ਇਸ ਵੇਲੇ ਸਰਕਾਰ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਨੇ ਉਹਦੇ ਚੱਕਰ ਜਦੋਂ ਵੀ ਕੋਈ ਇਹੋ ਜਿਹੀ ਫਾਇਰਿੰਗ ਵਾਲੀ ਚੀਜ਼ ਆ ਤਾਂ ਇੱਕ ਤੁਸੀਂ ਇਹਨੂੰ ਮੰਨ ਲਓ ਕਿ ਦੈਟ ਬਿਕਮਸ ਪ੍ਰਾਇਰਟੀ ਨੰਬਰ 1 ਉਸੇ ਵੇਲੇ ਜਿਹੜੀ ਆ ਮੁਸਤੈਦੀ ਨਾਲ ਹੀ ਇਹ ਪਹੁੰਚ ਕੇ ਰੋਕਿਆ ਗਿਆ ਨਹੀਂ ਤਾਂ ਇਹ ਜਿਸ ਤਰ੍ਹਾਂ ਗੋਲੀਬਾਜ਼ੀ ਇੰਨੀ ਹੋਈ ਆ ਕੁਛ ਵੀ ਹੋ ਸਕਦਾ ਸੀ ਫਾਇਰ ਤਾਂ ਇਹਨਾਂ ਨੇ ਖੋਲ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਕਿ 7 ਜਿਹੜੇ ਸਾਨੂੰ 12 ਬੋਰ ਦੇ ਮਿਲੇ ਆ ਔਰ ਤਕਰੀਬਨ 17 ਖੋਲ ਸਾਨੂੰ ਜਿਹੜੇ ਪਿਸਟਲਸ ਦੇ ਜਿਹੜੇ 32 ਬੋਰ ਦੇ ਇਹਨਾਂ ਦੇ ਵਿੱਚ ਆ ਜਿਹੜੇ ਰਜਿਸਟਰਡ ਨੇ ਇਹਨਾਂ ਦੇ ਵਿੱਚ 2 ਕੁ ਜਣੇ ਹੈਗੇ ਆ ਜਿਨ੍ਹਾਂ ਦੇ ਪਹਿਲਾਂ ਜਿਹੜੇ ਪਰਚੇ ਸਾਡੇ ਤਸਦੀਕ ਹੋਏ ਆ ਉਹ ਅਸੀਂ ਉਹ ਇੱਕ ਤਾਂ 302 ਦਾ ਵੀ ਹੈਗਾ ਮਰਡਰ ਵਾਲਾ ਵੀ ਔਰ ਦੂਸਰੇ ਤਾਂ ਕਬਜ਼ੇ ਕੁਬਜ਼ੇ ਵਾਲੇ ਪਰਚਾ ਨਹੀਂ ਜ਼ਖਮੀ ਨਹੀਂ ਕੋਈ ਫਾਇਰਿੰਗ ਦੇ ਵਿੱਚ ਜ਼ਖਮੀ ਕੋਈ ਇਹੋ ਜਿਹੀ ਨਹੀਂ ਗੱਲ ਜਿਹੜਾ ਇਹਨਾਂ 'ਤੇ ਨਹੀਂ ਹੈ ਇਹਦੇ ਨਾਲ ਹੀ ਇੱਕ ਜਿਹੜਾ ਅਸੀਂ ਸਾਡੇ ਕੱਥੂ ਨੰਗਲ ਦੀ ਪੁਲਿਸ ਨੇ ਕੱਲ੍ਹ ਇੱਕ ਖੋਹ ਦੀ ਵਾਰਦਾਤ ਜਿਹੜੀ ਆ ਉਹ ਹੋ ਰਹੀ ਸੀਗੀ ਉਹ ਖੋਹ ਦੇ ਦੌਰਾਨ ਹੀ ਜਿਹੜਾ ਬੰਦਾ ਜਿਹੜਾ ਜਿਸ ਦਾ ਨਾਂ ਹੈਗਾ ਜਿਹੜਾ ਦੋਸ਼ੀ ਹੈ ਉਹਦੇ ਵਿੱਚ ਦੈਟ ਇਜ਼ ਪ੍ਰਿੰਸੀਪਲ ਜਿਹੜਾ ਉਹਨੇ ਇੱਕ ਕੋਸ਼ਿਸ਼ ਕੀਤੀ ਹੈ ਜਿਹੜੀ ਉਹ ਆਪਣਾ ਪਿਸਟਲ ਲੈ ਕੇ ਕੋਈ ਪਲਾਸਟਿਕ ਦਾ ਸਮਾਨ ਵਿਕਰੀ ਕਰਨ ਵਾਲਾ ਉਹਨੂੰ ਰਸਤੇ 'ਚ ਘੇਰ ਕੇ ਜਵਿੰਡਾ ਦੇਵੀ ਦੇ ਲਾਗੇ ਉਹਦੇ ਕੋਲੋਂ 4000 ਰੁਪਈਆ ਲੈ ਲਿਆ ਸੀਗਾ ਅਤੇ ਜਿਹਦੇ ਵਿੱਚ ਇਹ ਆਪਸ 'ਚ ਗੁੱਥਾ ਮੁੱਥਾ ਹੋ ਗਏ ਫਿਰ ਜਦਕਿ ਇਹਦੇ ਨਾਲ ਜਿਹੜਾ ਇਹਨੂੰ ਲੈ ਕੇ ਆਇਆ ਸੀਗਾ ਜਦੋਂ 2 ਜਣੇ ਸੀਗੇ ਮੋਟਰਸਾਈਕਲ ਜਿਹੜਾ ਸੀਗਾ ਵਿਦ ਮੋਟਰਸਾਈਕਲ ਉਹ ਤਾਂ ਫਿਰ ਦੌੜਨ 'ਚ ਕੀ ਕਹਿੰਦੇ ਸਕਸੈਸਫੁਲ ਹੋ ਗਿਆ ਲੇਕਿਨ ਵਿਦ ਪਿਸਟਲ ਹੈ ਜਿਹੜਾ ਦੂਸਰਾ ਮੁੰਡਾ ਹੈ ਇਹਨੂੰ ਉੱਥੇ ਹੀ ਉਹਨੇ ਜਿਹੜਾ ਮਦਈ ਹੈ ਉਹਨੇ ਉਸੇ ਵੇਲੇ ਉਹਨਾਂ ਜਿਹੜਾ ਗੁੱਥਮ ਗੁੱਥਾ ਹੁੰਦੇ ਆਇਆ ਔਰ ਤੁਰੰਤ ਉੱਥੇ ਪੁਲਿਸ ਲੱਗ ਗਈ ਸੀਗੀ ਜਿਹੜੀ ਉੱਥੇ ਪਹੁੰਚ ਗਈ ਇਹਨੂੰ ਮੌਕੇ 'ਤੇ ਕਾਬੂ ਕੀਤਾ ਗਿਆ ਇਹ 'ਚ ਵੀ ਨਜਾਇਜ਼ ਹਥਿਆਰ ਪਿਸਟਲ ਹੈ 32 ਬੋਰ ਦਾ ਹੈ ਉਹਦੇ 'ਚ ਸਾਨੂੰ 6 ਰਾਊਂਡ ਜਿੰਦਾ ਮਿਲੇ ਨੇ ਉਹਦੇ ਔਰ ਵਿਦ ਮੈਗਜ਼ੀਨ ਹੈ ਇਹ ਪਿਸਟਲ ਇਹਦੇ ਮੈਂ ਖਾਸ ਕਰਕੇ ਦੱਸਦਿਆਂ ਜਿਹੜਾ ਇਹ ਦੂਸਰਾ ਮੈਂ ਤੁਹਾਨੂੰ ਪ੍ਰਿੰਸੀਪਲ ਸਿੰਘ ਦੱਸਿਆ ਇਹ ਹੈਗਾ ਵਾਸੀ ਝੱਜੀਆਂ ਕਲਾਂ ਗੁਰਦਾਸਪੁਰ ਦਾ ਇਹਦੇ ਖਿਲਾਫ਼ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਇਹਦੇ ਖੋਹ ਦੇ ਵੀ ਪਰਚੇ ਦਰਜ ਨੇ ਇਹਦੇ ਖਿਲਾਫ਼ ਔਰ ਮਾਰਨ ਦੀ ਜਿਹੜੀ ਨੀਅਤ ਹੈ 307 ਦਾ ਵੀ ਇਹਦੇ ਖਿਲਾਫ਼ ਪਰਚਾ ਦਰਜ ਹੈ ਔਰ ਇਹ ਦੋਵਾਂ ਪਰਚਿਆਂ ਦੇ ਵਿੱਚ ਇਹ PO ਹੈ ਇੱਕ ਜ਼ਿਲ੍ਹਾ ਪਠਾਨਕੋਟ ਤੋਂ ਔਰ ਦੂਸਰਾ ਪੁਲਿਸ ਜ਼ਿਲ੍ਹਾ ਬਟਾਲਾ ਤੋਂ ਇਹ ਆਲਰੇਡੀ PO ਇਹ PO 1 ਅਤੇ 18 ਤੋਂ ਇਹਦਾ ਪਰਚਾ ਜਿਹੜਾ ਪਠਾਨਕੋਟ ਵਾਲਾ ਔਰ 19 ਦਾ ਪਰਚਾ ਫਤਿਹਗੜ੍ਹ ਚੂੜੀਆਂ ਦਾ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਇਹ 19 ਦਾ ਉੱਥੋਂ ਇਹ ਤੁਸੀਂ ਇਹੀ ਕਹਿ ਲਓ ਇਹਦਾ ਕੰਮ ਹੀ ਇਹੀ ਸੀਗਾ ਜੋ ਇਹ ਕਰਦਾ ਕਰਦਾ ਹੁਣ ਸਾਡੇ ਹੱਥੇ ਚੜ੍ਹ ਗਿਆ ਔਰ ਅੱਗੇ ਨੇ ਅਤੇ 2 ਪਰਚੇ ਨੇ ਇੱਕ ਇਹ ਜਿਹੜਾ ਐਨਡੀ ਦਾ ਪਰਚਾ ਨਹੀਂ ਇਹਦੇ ਉੱਤੇ ਹੈਗਾ ਇਹ ਤਸਦੀਕ ਨਹੀਂ ਹੋਇਆ ਹਾਲੇ ਤੱਕ
ਇਹਨਾਂ ਦੇ ਵਿੱਚ ਕੋਈ ਮੁੱਢਲੀ ਪੁੱਛਗਿੱਛ ਦੌਰਾਨ ਕੋਈ ਪਤਾ ਲੱਗਾ ਇਹਨਾਂ ਵਿੱਚ ਕੋਈ ਇਨਵੋਲਵ ਹੋਵੇ ਜਿਹੜੇ ਪੰਪ ਵਗੈਰਾ ਲੁੱਟ ਰਹੇ ਜਾਂ ਤੀਰੇ ਦੇ ਵਿੱਚ ਜ਼ਿਆਦਾਤਰ ਦੋ ਜਣੇ ਹੁੰਦੇ ਆ ਮੋਟਰਸਾਈਕਲਾਂ ਤੇ ਇਹ ਅਸੀਂ ਇਹਦਾ ਅੱਜ ਰਿਮਾਂਡ ਲੈ ਕੇ ਇਸ ਚੀਜ਼ ਦੀ ਕਿਉਂਕਿ ਸਾਡਾ ਹੈਗਾ ਡਿਊ ਇਸ ਚੀਜ਼ ਬਾਰੇ ਧਿਆਨ ਹੈਗਾ ਸਾਡਾ ਅਸੀਂ ਇਹ ਡੂੰਘਾਈ ਨਾਲ ਜਿਹੜੀ ਇੰਟਰੋਗੇਸ਼ਨ ਔਰ ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਉਸ ਤੋਂ